अज असीं गलबात कर रहे हैं एक इहो जिही शख्सियत दे बारे जिन्हां ने अपनी जिंदगी दा सारा समां मरीजां दी देखभाल विच लंघाया। बिना टाइम देखे वो हमेशा ही मरीजां दी देखभाल लई तैयार रहिंदे सन ते कैंसर दे मरीजां लई इक वरदान सी। असीं गलबात कर रहे हैं डॉक्टर जे एस सेखों जी। अज वो साडे विचकार नहीं रहे पर उन्हां दे पूर्णियां ते चलदे उन्हां दे वाइफ उन्हां दी सेवावां नूं अगे वधा रहे ने ते डॉक्टर जे एस सेखों जी याद विच फ्री गायनेकोलॉजी कैंप मिति 18 दिसंबर नूं डॉक्टर जे एस सेखों मेमोरियल क्लीनिक डॉक्टर लिखी रोड सिविल लाइन लुधियाना विखे लगाया जा रहा है। इस कैंप विच फ्री हेमोग्लोबिन कन्वेंशनल पैपसमीर टेस्ट किए जाएंगे। जेकर तुसीं भी इस कैंप का वध तों वध लाभ लेना चाहते हो तो पहुंचो डॉक्टर जे एस सेखों मेमोरियल क्लीनिक सिविल लाइन लुधियाना विखे। साई टीम ने डॉक्टर साहब नाल गलबात की जिन्होंने सानू इस कैंप बारे ते डॉक्टर जे एस सेखों जी के जीवन बारे जानकारी दी। स्वागत है, अज असीं आए हैं डॉक्टर जे एस सेखों, एक ऐसा नाम जिन्होंने सारी जिंदगी कैंसर के हज़ारों की गिनती पेशेंट्स नूं एक नवी जिंदगी दी और उन्होंने मौत दे नाल लड़द्या लड़द्या नूं बचाया। बहुत सारे ऐसे लोग सीगे जिन्होंने पहलियां स्टेजां सीगियां कैंसर दियां उन्होंने बिल्कुल उन्होंने क्योर किया, जिहड़े लास्ट स्टेजां सीगे उन्होंने भी उन्होंने लाइफ स्पैन बहुत वधाया और अपनी सारी जिंदगी उन्होंने लोगों के लेखे लाई। और कुदरत दा करिश्मा, कुदरत ने जो एक बहुत वड्डा जिहड़ा हादसा भैन जी होरां दी जिंदगी दे विच वापरिया कि डॉक्टर जे एस सेखों साडे नाल नहीं रहे, लेकिन उन्होंने यादा और उन्होंने हमेशा इस क्लीनिक के उपर उन्होंने खुशबू जिहड़ी हैगी आ आंदी रहेगी और उस खुशबू नूं अगे वधांदे होए हुण 18 तरीक नूं एक फ्री गायनेकोलॉजी कैंप जिहड़ा हैगा डॉक्टर साहब लगा रहे ने और उन्होंने हमेशा डॉक्टर साहब मतलब जिस तरीके दे नाल डॉक्टर साहब ने उन्हां दिनां तों अज तक आए ने बिल्कुल उस उदासी च उस प्रेम दे विच उस डॉक्टर दी फीलिंग दे विच। हुण वी असीं जदों इंटरव्यू करन लगे उपर कमरे दे विच कहिंदे नहीं नहीं आपां उत्थे जा के करिए, असीं डॉक्टर जे एस सेखों नूं उदां दा उदां ही साडे मन च हैगा। डॉक्टर साहब स्वागत है तुहाडा, की कहना चाहोगे? मैं कहना चाहांगी कि कैंसर दे मरीज़ बहुत हिरदे नूं दुखाण वाले स्टेट दे विच हुंदे ने, सो उहनां लई कुछ वी करना ਇਹ ਸਾਡੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ, ਇੱਕ ਸੋਸ਼ਲ ਜ਼ਿੰਮੇਵਾਰੀ ਬਣਦੀ ਹੈ ਜਿਹਦੇ 'ਚ ਅਸੀਂ ਸਾਰਾ ਕੰਮ ਛੱਡ ਛਡਾ ਕੇ ਉਹਨਾਂ ਦੀ ਮਦਦ ਕਰਨੀ ਸਾਨੂੰ ਚਾਹੀਦੀ ਹੈ। ਡਾਕਟਰ ਸਾਹਿਬ ਜੋ ਪੂਰਨੇ ਉਹਨਾਂ ਨੇ ਪਾਏ ਔਰ ਜਿਸ ਤਰੀਕੇ ਨਾਲ ਸਾਰੀ ਜ਼ਿੰਦਗੀ ਉਹਨਾਂ ਨੇ ਸੇਵਾ ਕੀਤੀ, ਕੀ ਕਹਿਣਾ ਚਾਹੋਗੇ ਕਿ ਜਦੋਂ ਹੁਣ ਵੀ ਬੰਦਾ ਜੇ ਐਸ ਸੇਖੋਂ ਦੇ ਕਲੀਨਿਕ ਵੱਲ ਦੇਖਦਾ ਤਾਂ ਉਹਦੇ ਮਨ 'ਚ ਉਹੀ ਚੀਜ਼ ਜਾਂਦੀ ਆ, ਚੀਜ਼ਾਂ ਉਹੀ ਰਹਿਣਗੀਆਂ ਸਾਰੀ ਜ਼ਿੰਦਗੀ, ਉਹੀ ਸੇਵਾ ਦੇ ਭਾਵ ਦੇ ਨਾਲ ਸੇਵਾ ਰਹੂਗੀ, ਉਹੀ ਸਿੰਪਲਿਸਿਟੀ ਦੇ ਨਾਲ ਉਹਨਾਂ ਨੇ ਕਦੇ ਆਪਣੇ ਪੇਸ਼ੈਂਟ ਨੂੰ ਜਿੰਨੇ ਵੀ ਪੇਸ਼ੈਂਟ ਆਉਂਦੇ ਸੀ ਬੜੇ ਪੋਲਾਈਟਲੀ ਉਹਨਾਂ ਨਾਲ ਗੱਲ ਕਰਦੇ ਸੀਗੇ ਔਰ ਉਹ ਪੇਸ਼ੈਂਟ ਜਿਹਨਾਂ ਨੂੰ ਠੀਕ ਹੋਣ ਵਾਲੇ ਪੇਸ਼ੈਂਟ ਸੀਗੇ ਉਹਨਾਂ ਨੂੰ ਉਹ ਵੀ ਕਹਿੰਦੇ ਨਹੀਂ ਨਹੀਂ ਯਾਰ ਕੋਈ ਗੱਲ ਨਹੀਂ ਜਾ ਤੂੰ ਠੀਕ। ਉਹ ਹਮੇਸ਼ਾ ਹੀ ਵਾਸ ਵੈਰੀ ਓਨੈਸਟ ਵਿਦ ਹਿਸ ਪੇਸ਼ੈਂਟਸ, ਹੀ ਡਿਡਨਟ ਵਾਂਟ ਟੂ ਅਰਨ ਮਨੀ ਆਊਟ ਆਫ ਦਿਸ ਬਿਜ਼ਨਸ ਐਸ ਇਟ ਹੈਜ਼ ਬੀਨ ਮੇਡ ਬਾਈ ਐਵਰੀਬਡੀ। ਹੀ ਵਾਂਟਡ ਕਿ ਮੇਰੇ ਜਿਹੜੇ ਵੀ ਮਰੀਜ਼ ਹੈ ਲਾਸਟ ਲਾਈਨਾਂ ਉਹਨਾਂ ਦੀਆਂ ਬਿਫੋਰ ਉਹ ਵੈਂਟੀਲੇਟਰ 'ਤੇ ਗਏ ਉਹਨਾਂ ਨੇ ਇਹੀ ਸੀ ਵੀ ਮੈਨੂੰ ਇੱਥੋਂ ਜੋ ਮੇਰਾ ਫਟਾਫਟ ਪ੍ਰੋਸੀਜਰ ਕਰਨਾ ਕਰ ਦਿਉ, ਮੈਂ ਘਰ ਜਾ ਕੇ ਮਰੀਜ਼ ਦੇਖਣੇ ਨੇ। ਇਹ ਦੀਜ਼ ਵਰ ਇਜ਼ ਲਾਸਟ ਲਾਈਨਸ, ਕੋਈ ਬੀਵੀ ਨਹੀਂ ਯਾਦ, ਕੋਈ ਬੱਚੇ ਨਹੀਂ ਯਾਦ, ਆਪਣੇ ਮਰੀਜ਼ਾਂ ਦੀ ਲਾਸਟ ਲਾਈਨ ਉਹਨਾਂ ਦੀ ਇਹੀ ਸੀ ਵੀ ਮੈਨੂੰ ਜਾਣ ਦਿਓ ਘਰੇ, ਮੇਰੇ ਮਰੀਜ਼ ਮੇਰੀ ਵੇਟ ਕਰਦੇ। ਦੱਸੋ ਜੋ ਇਨਵੈਸਟੀਗੇਸ਼ਨ ਉਹਨਾਂ ਦੀ ਸੀਗੀ ਜਦੋਂ ਦੇਖ ਕੇ ਹੀ, ਪਹਿਲਾਂ ਤਾਂ ਸਕੈਨ ਬਾਅਦ 'ਚ ਕਰਦੇ ਸੀ, ਦੇਖ ਕੇ ਦੱਸ ਦਿੰਦੇ ਸੀਗੇ ਯਾਰ ਆਹ ਲੱਗਦਾ ਮੈਨੂੰ, ਉਦੋਂ ਬਾਅਦ ਸਕੈਨ ਕਰਕੇ ਉਹ ਚੀਜ਼ ਨੂੰ ਦੱਸਦੇ ਹੁੰਦੇ ਸੀਗੇ ਕਿ ਆਹ ਚੀਜ਼ ਹੈ। ਕੀ ਕਹਿਣਾ ਚਾਹੋਗੇ ਕਿ ਐਸੇ ਇਨਸਾਨ ਹੁਣ ਜਦੋਂ ਤੁਹਾਡੇ ਕੋਲ, ਤੁਹਾਨੂੰ ਪਤਾ ਲੱਗਦਾ ਕਿ ਕਿੱਡੀ ਵੱਡੀ ਅੰਪਾਇਰ ਛੱਡ ਕੇ ਗਏ ਨੇ ਉਹ, ਜਦੋਂ ਤੁਹਾਡੇ ਕੋਲ ਲੋਕ ਕੈਨੇਡਾ ਤੋਂ ਆਉਂਦੇ ਨੇ, ਅਮੈਰੀਕਾ ਤੋਂ ਆਉਂਦੇ ਨੇ, ਬਾਹਰਲੇ ਕੰਟਰੀਜ਼ ਦੇ ਵਿੱਚੋਂ, ਸਾਡੇ ਇਹਨੂੰ ਠੀਕ ਕੀਤਾ ਸੀ, ਸਾਨੂੰ ਇਹਨੂੰ ਠੀਕ ਕੀਤਾ ਸੀ, ਕੀ ਕਹਿਣਾ ਚਾਹੋਗੇ? ਤੁਹਾਨੂੰ ਲੱਗਦਾ ਕਿ ਉਹ ਜਿਹੜੀਆਂ ਅੰਪਾਇਰ ਬਣਾ ਕੇ ਗਏ ਨੇ ਉਹ ਸਾਰੀ ਜ਼ਿੰਦਗੀ ਤੁਹਾਡੇ ਲਈ ਔਰ ਤੁਹਾਡੇ ਬੱਚਿਆਂ ਦੇ ਲਈ ਇੱਕ ਮਾਰਗਦਰਸ਼ਕ ਰਹੂ? ਉਹਨਾਂ ਦੀ ਓਨੈਸਟੀ ਸਾਡੇ ਲਈ ਹਮੇਸ਼ਾ ਮਾਰਗਦਰਸ਼ਕ ਰਹੂਗੀ, ਉਹਨਾਂ ਦੀ ਫਿਜ਼ੀਕਲ ਪ੍ਰੈਜੈਂਸ ਅਸੀਂ ਕਦੇ ਵੀ ਪੂਰੀ ਨਹੀਂ ਕਰ ਸਕਾਂਗੇ, ਪਰ ਸਾਡੇ ਨਾਲ ਕੁਛ ਲੋਕ ਜੁੜੇ ਨੇ ਜਿਹੜੇ ਕਿ ਉਹਨਾਂ ਦਾ ਥੋਟ ਪ੍ਰੋਸੈਸ ਹੈ ਉਹਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਜਿਵੇਂ ਡਾਕਟਰ ਜ਼ੀਨੀ ਹੋਏ ਅਤੇ ਡਾਕਟਰ ਅਮਿਤ ਧਵਨ ਹੋਏ, ਅਤੇ ਵੀ ਵਾਂਟ ਟੂ ਗਿਵ ਆ ਬੈਸਟ ਸਰਵਿਸਿਸ ਟੂ ਦਾ ਹਿਊਮੈਨਿਟੀ। ਦਰਸ਼ਕੋ, ਜਿੱਦਾਂ ਆਪਾਂ ਡਾਕਟਰ ਨਾਲ ਬਣੇ ਹੋਏ ਹਾਂ, ਡਾਕਟਰ ਜੇ ਐਸ ਆਪਣੇ ਸੇਖੋਂ ਤੋਂ ਬਾਅਦ ਦੇ ਵਿੱਚ ਡਾਕਟਰ ਗਿਰਨ ਜਿਹੜੇ ਹੈਗੇ ਨੇ, ਮੈਡਮ ਡਾਕਟਰ ਜਿੰਨੀ ਸ਼ਾਰਦਾ ਗਿਰਨ, ਜਿਹੜਾ ਕਿ ਇੱਕ ਜਾਣਿਆ ਪਹਿਚਾਣਿਆ ਨਾਮ ਹੈ ਔਰ ਉਹਨਾਂ ਨੇ ਬੜੀ ਲੰਬੀ ਸੇਵਾ ਕੀਤੀ ਹੈਗੀ ਆ ਗਾਇਨੀ ਦੇ ਵਿੱਚ, ਔਰ ਉਹਦੇ ਨਾਲ ਨਾਲ ਡਾਕਟਰ ਅਮਿਤ ਧੀਮਾਨ ਜੀ ਜਿਹੜੇ ਹੈਗੇ ਆ ਉਹ ਇੱਥੇ ਸੇਵਾਵਾਂ ਦੇ ਰਹੇ ਨੇ, ਉਹੀ ਕੁਛ ਤੁਹਾਨੂੰ ਮਤਲਬ ਡਾਕਟਰ ਸਾਹਿਬ ਦੀ ਕਮੀ ਨੋ ਡਾਊਟ, ਲੇਕਿਨ ਇੱਥੇ ਸੇਵਾਵਾਂ ਜਿਹੜੀਆਂ ਹੈਗੀਆਂ ਉਹ ਡਾਕਟਰ ਸਾਹਿਬ ਦੇ ਆਦੇਸ਼ਾਂ ਅਨੁਸਾਰ ਹੀ ਜੋ ਪੂਰਨੇ ਪਾ ਕੇ ਗਏ ਉਹ ਵੀ ਚੱਲਣਗੀਆਂ।
हाँ जी सारियां ही सर्विसेज चल रही हैं जी. इनफैक्ट वी आर ट्राइंग टू ऐड पीडियाट्रिक ऑन्कोलॉजी रेडियोथेरेपी आल्सो. सो वी वांट टू हैव अ कॉम्प्रिहेंसिव क्लिनिक इन द मेमोरी ऑफ डॉक्टर जे एस सेखो सो दैट हिज पेशेंट्स उन्हों के मरीज ना रुलन इधर उधर भटकना उन्होंने ठीक तरह इको छत थले सारी गाइडेंस मिल सके. साहब जो 18 तरीक नूं कैंप लगा रहे हो जिदे विच तुहाडे माइंड सीगा कि मैं उन्हां दी याद दे विच इक पहला एक कैंप लग रहा हैगा जिदे विच काफ़ी टैस्ट आ जिहड़े बहुत ही कई चैरिटेबल रेटां दे हो रहे ने कई बिल्कुल फ्री हो रहे ने की कहना चाहोगे? असीं पैपसमीयर जिहड़ा हैगा सर्वाइकल बच्चेदानी दे मूंह दा कैंसर हैगा उहदी डिटेक्शन लई पैपसमीयर कर रहे हैं जिहड़ा बिल्कुल फ्री है. हीमोग्लोबिन कर रहे हैं जिहड़े आम तौर खून की कमी होंदी है औरतां दा दे विच उह टैस्ट असीं बिल्कुल फ्री कर रहे हैं. बाकी जिहड़े एग्जैक्टिव हैल्थ चैकअप्स ने ओ असी नीयरली 30% रेट्स ते कर रहे हैं मतलब 70% तक ऑफ दिता है ताकि जिहड़ा कोई है जिहड़ा नहीं अफोर्ड कर सकता या कुछ भी है वह वांझा ना रहे किसी भी डायग्नोसिस या तो या इलाज तो. डॉक्टर साहब उस दे नाल नाल गैनी दे कैंप दे नाल नाल होर की तुहाडे माइंड च हैगा कि आने वाले समय दे विच वी इह हॉस्पिटल ਜਿਹੜਾ ਲੋਕ ਆਸ ਦੀ ਨਿਗਾਹ ਨਾਲ ਦੇਖਦੇ ਸੀ ਜਿਹਦੇ ਕੋਲ ਪੈਸੇ ਨਹੀਂ ਹੁੰਦੇ ਸੀ ਸਿੱਖੋ ਕਹਿੰਦੇ ਚੱਲ ਕੋਈ ਨਹੀਂ ਯਾਰ ਰਹਿਣ ਦੇ ਦਿਓ ਲੋਕ ਜਿਹੜੇ ਆਸ ਦੀ ਨਿਗਾਹ ਨਾਲ ਦੇਖਦੇ ਰਹਿੰਦੇ ਆ ਕਿ ਇਹ ਹੋਸਪਿਟਲ ਸਾਡੇ ਲਈ ਇੱਕ ਐਸਾ ਸੇਵਾ ਦਾ ਕੇਂਦਰ ਵਾਂਗੂ ਉਹਨਾਂ ਨੇ ਮਤਲਬ ਇਹਦੇ ਨਾਲ ਜੁੜੇ ਹੋਏ ਲੋਕ ਨੇ ਤਾਂ ਉਹ ਇਹ ਦੇਖਣ ਕਿ ਇਸ ਹੋਸਪਿਟਲ 'ਚ ਸਮੇਂ ਸਮੇਂ 'ਤੇ ਐਸੇ ਕੈਂਪ ਲੱਗੇ ਜਾਣਗੇ ਉਹਨਾਂ ਦੀ ਯਾਦ ਦੇ ਵਿੱਚ ਔਰ ਹਮੇਸ਼ਾ ਜਿਹੜਾ ਹੈਗਾ ਇਹ ਹੋਸਪਿਟਲ ਜਿਹੜੇ ਲੋੜਵੰਦ ਲੋਕ ਨੇ ਜਿਨ੍ਹਾਂ ਕੋਲ ਬਿਲਕੁਲ ਪੇਇੰਗ ਕਪੈਸਿਟੀ ਨਹੀਂ ਹੈ ਉਹਨਾਂ ਨੂੰ ਬਹੁਤ ਵੱਡੀਆਂ ਰਵਾਇਤਾਂ ਮਿਲਣਗੀਆਂ. जी हमेशा ही इदा होएगा. मेरी अपनी कोशिश पूरी है कि असी हर एटलीस्ट 6 वीक्स एक कैंप लगा सकी जिहड़े जिहदे च कि डाउन ट्रॉडन हैगे ने उहनां दा फायदा हो सके ते उहनां नूं सेवावां मिल सके. डसा की कहना चाहोगे तुसीं जिस तरीके नाल तुसीं एडे वड्डे सदमे चों निकले बच्चा जिहड़ा 22 ईयर्स दा बेटियां मैरिड है चलो की कहना चाहोगे कि बंदे नूं टुटना नहीं चाहिए हैगा बंदे नूं फिर तो जुड़ना चाहिए हैगा ਉਹਨਾਂ ਨੂੰ ਸੱਚੀਆਂ ਸ਼ਰਧਾਂਜਲੀਆਂ ਜਿਹੜੇ ਸਾਡੇ ਤੋਂ ਵਿਛੜ ਜਾਂਦੇ ਨੇ ਇਹੀ ਨੇ ਕਿ ਅਸੀਂ ਆਪਣੇ ਆਪ ਨੂੰ ਸਟਰੋਂਗ ਕਰੀਏ ਔਰ ਉਹਨਾਂ ਦੀਆਂ ਯਾਦਾਂ ਉਸੇ ਤਰੀਕੇ ਦੇ ਨਾਲ ਹੀ ਅਸੀਂ ਕੰਮ ਕਰੀਏ ਕਿ ਉਹਨਾਂ ਦੇ ਮਨ ਨੂੰ ਹੋਵੇ ਵੀ ਮੇਰਾ ਕਲੀਨਿਕ ਚੱਲ ਰਿਹਾ ਮੇਰੇ ਕਲੀਨਿਕ ਦੇ ਵਿੱਚ ਜਿਹੜਾ ਪੇਸ਼ੈਂਟ ਆ ਰਿਹਾ ਹੈਗਾ ਕਿਉਂਕਿ ਉਹ ਵੈਂਟੀਲੇਟਰ 'ਤੇ ਪਏ ਵੀ ਇਹ ਕਹਿ ਰਹੇ ਸੀਗੇ ਕਿ ਨਹੀਂ ਮੈਨੂੰ ਘਰ ਜਾਣ ਦਿਉ ਮੇਰੇ ਪੇਸ਼ੈਂਟ ਆ ਔਰ ਉਵੇਂ ਹੀ ਮਤਲਬ ਕੀ ਕਹਿਣਾ ਚਾਹੋਗੇ ਕਿ ਹਰੇਕ ਬੰਦੇ ਨੂੰ ਦੇਖੋ ਟ੍ਰੈਜਡੀਆਂ ਜ਼ਿੰਦਗੀ ਦੀਆਂ ਹਿੱਸਾ ਨੇ ਔਰ ਕੋਈ ਟ੍ਰੈਜਡੀ ਹੋ ਜਾਂਦੀ ਹੈ ਤਾਂ ਬੰਦੇ ਨੂੰ ਨੋ ਡਾਊਟ ਟੁੱਟੇ ਹੋਏ ਤੁਸੀਂ ਵੀ ਹੋ ਤੁਹਾਡੇ ਵੀ ਮਨ ਦੇ 'ਚ ਬੜੀ ਉਦਾਸੀ ਆ ਲੇਕਿਨ ਫਿਰ ਵੀ ਬੰਦੇ ਨੂੰ ਖੜਾ ਹੋ ਕੇ ਥੋੜ੍ਹਾ ਜਿਹਾ ਜਿਹੜਾ ਸੁਸਾਇਟੀ ਦੇ ਨਾਲ ਜਿਹੜੀ ਹੈਲਪ ਲੈ ਕੇ ਜਿੱਦਾਂ ਤੁਹਾਨੂੰ ਡਾਕਟਰ ਜੀ ਨੇ ਤੁਹਾਡੀ ਆਪਾਂ ਜਦੋਂ ਤੁਸੀਂ ਕਿਹਾ ਕਿ ਮੇਰੀ ਤਾਂ ਛੋਟੀ ਪਿਆਰੀ ਪਿਆਰੀ ਭੈਣ ਹੈ ਮੇਰੀ ਕਿ ਮੈਂ ਉਹਨੂੰ ਇੱਦਾਂ ਨਹੀਂ ਕਿ ਉਹ ਮਤਲਬ ਇੱਕ ਡਾਕਟਰ ਹੈਗੀ ਆ ਉਹ ਤਾਂ ਮੇਰੀ ਆਪਣੀ ਹੈਗੀ ਆ ਜਿੱਦਾਂ ਤੁਸੀਂ ਫੀਲਿੰਗ ਆਪਣੇਪਨ ਦੀ ਮਹਿਸੂਸ ਕਰਦੇ ਹੋ. ਆਈ ਥਿੰਕ ਜਦੋਂ ਕੋਈ ਇਨਸਾਨ ਤੁਹਾਡੀ ਜ਼ਿੰਦਗੀ 'ਚੋਂ ਚਲਾ ਜਾਂਦਾ ਹੈ ਔਰ ਇੰਨਾ ਕਲੋਜ਼ ਹੁੰਦਾ ਸਾਡਾ I have known him since I was in 10th standard. So, asi nearly 82 de jaande ik dusre nu. So, bade lamba safar katthe katya. So, hun is vele unna da jaana mere layi bahut bahut dukhdai ghatna hai. But, je oh jiyonde hunde ta unna ne sanu kehna si ki sambhalo apne aap nu te agge chalo. So, that's what I wanted to. He was always a moving man. He was always a motivator. ਉਹ ਤਾਂ ਕੋਈ ਬੰਦਾ ਆਉਂਦਾ ਸੀਗਾ ਕੈਂਸਰ ਦੀਆਂ ਲਾਸਟ ਸਟੇਜਾਂ ਲੈ ਉਹਨਾਂ ਦੇ ਘਰ ਦੇ ਨਾਲ ਜਦੋਂ ਗੱਲ ਕਰਦੇ ਸੀ ਤਾਂ ਉਹਨਾਂ ਦਾ ਅੱਧਾ ਦੁੱਖ ਲੈ ਜਾਂਦੇ ਸੀ ਆਪਦੇ 'ਚ. Yes. Always. He was always like that. Always, always. He wanted everybody to live well. ਦੱਸਾਂ ਤੁਹਾਡਾ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਔਰ ਅਸੀਂ ਚਾਹਾਂਗੇ ਪੇਸ਼ੈਂਟਸ ਨੂੰ ਕਿ 18 ਤਰੀਕ ਦਾ ਜ਼ਰੂਰ ਉਹ ਲਾਭ ਉਠਾਉਣ ਆਉਣ ਇੱਕ ਵਾਰੀ ਆਪਣੇ ਕੈਂਪ ਦੇ ਵਿੱਚ ਔਰ ਲੇਡੀਜ਼ ਜਿਨ੍ਹਾਂ ਨੂੰ ਇਹ ਸਰਵਾਈਕਸ ਦੀ ਕੈਂਸਰ ਹੈ ਜਿਹੜੀ ਪਤਾ ਹੀ ਨਹੀਂ ਚੱਲਦਾ ਹੈਗਾ ਲਾਸਟ ਸਟੇਜਾਂ 'ਤੇ ਪਤਾ ਚੱਲਦਾ ਜਦੋਂ ਬਿਲਕੁਲ ਅਸਹਿ ਹੋ ਜਾਂਦੇ ਲੋਕ ਪਰ ਉਹਦੇ ਨਾਲ ਡਾਕਟਰ ਕੀ ਕਹਿਣਾ ਚਾਹੋਗੇ ਕਿ ਜਿਹੜੀ ਯੰਗ ਬਲੱਡਰਸ ਹੈਗੇ ਉਹਨਾਂ 'ਚ ਤਾਂ ਅੱਜ ਐਸੀਆਂ ਜਿੱਦਾਂ ਆਪਾਂ ਟੀਕੇ ਲਗਾਉਂਦੇ ਟੈਟਰਸ ਦੇ ਟੀਕੇ ਲਗਾਉਂਦੇ ਹਾਂ ਤਾਂ ਉਹਨਾਂ ਦੇ ਲਈ ਤਾਂ ਐਸੇ ਟੀਕੇ ਵੀ ਆ ਗਏ ਜਿਨ੍ਹਾਂ ਦੇ ਨਾਲ ਉਹ ਬਚ ਸਕਦੇ. HPV ਦੇ ਇੰਜੈਕਸ਼ਨ ਆਏ ਨੇ ਉਹ HPV ਟੈਸਟਿੰਗ ਹਰ 15 ਈਅਰ ਓਲਡ ਪਲੱਸ HPV ਵੈਕਸੀਨ ਕਰਵਾ ਲੈਣਾ ਚਾਹੀਦਾ ਜ਼ਰੂਰੀ ਹੈ ਪ੍ਰੀਵੈਂਟਿਵ ਹੈ. Thank you so much. Thank you.
ਬਿਲਕੁਲ।